ਨਾਭਾ ਦੇ ਪਿੰਡ ਦੰਦਰਾਲਾ ਖਰੋੜ ਵਿੱਚ ਕਈ ਸਾਲਾਂ ਤੋਂ ਹਰਪਾਲ ਡੈਰੀ ਤੇ ਨਕਲੀ ਦੁੱਧ ਬਣਾਉਣ ਦਾ ਧੰਦਾ ਚੱਲ ਰਿਹਾ ਸੀ, ਜਿਸ ਤੇ ਸਿਹਤ ਵਿਭਾਗ ਦੀ ਟੀਮ ਅਤੇ ਪੁਲਿਸ ਵਿਭਾਗ ਵੱਲੋਂ ਸਾਂਝੇ ਤੌਰ ਤੇ ਛਾਪੇਮਾਰੀ ਦੌਰਾਨ ਨਕਲੀ ਦੁੱਧ ਬਣਾਉਣ ਦਾ ਸਮਾਨ ਬਰਾਮਦ ਕੀਤਾ ਗਿਆ। ਇਸ ਸੰਬੰਧੀ ਪਿੰਡ ਦੇ ਲੋਕਾਂ ਨੇ ਦੱਸਿਆ ਕਿ ਇਸ ਨਕਲੀ ਦੁੱਧ ਦਾ ਧੰਦਾ ਲਗਾਤਾਰ 12 ਸਾਲਾਂ ਤੋਂ ਚੱਲ ਰਿਹਾ ਸੀ, ਜਿਸ ਦਾ ਸਿਹਤ ਵਿਭਾਗ ਵੱਲੋਂ ਛਾਪੇਮਾਰੀ ਦੌਰਾਨ ਪਰਦਾਫਾਸ਼ ਕੀਤਾ ਗਿਆ। ਜੀ, ਤੰਦਰੁਸਤ ਪੰਜਾਬ ਮਿਸ਼ਨ ਆਪਣੇ ਮਾਣਯੋਗ CM ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਹੇਠ ਅਤੇ ਮਾਣਯੋਗ ਸਾਡੇ IAS ਅਫਸਰ ਕਾਂਤ ਸਿੰਘ ਪੰਨੂ ਦੀ ਅਗਵਾਈ ਹੇਠ ਇਹ ਜਿਹੜਾ ਮਿਸ਼ਨ ਚਲਾਇਆ ਗਿਆ ਤਾਂ ਕਿ ਲੋਕਾਂ ਨੂੰ ਜਿਹੜੀਆਂ ਖਾਣ ਪੀਣ ਦੀਆਂ ਮਤਲਬ ਸ਼ੁੱਧ ਚੀਜ਼ਾਂ ਆਪਾਂ ਮੁਹੱਈਆ ਕਰਾ ਸਕੀਏ, ਅਤੇ ਦਿਨੋਂ ਦਿਨ ਬਿਮਾਰੀਆਂ ਵਧੀ ਆ ਰਹੀਆਂ ਨੇ ਅਤੇ ਖਾਣ ਚੀਜ਼ ਦੇ ਵਿੱਚ ਅਡਲਟਰੇਸ਼ਨ ਇੰਨੀ ਆ, ਮਿਲਾਵਟ ਹਰ ਚੀਜ਼ ਦੇ ਵਿੱਚ ਹੋ ਰਹੀ ਹੈ, ਉਸ ਚੀਜ਼ ਨੂੰ ਕੰਟਰੋਲ ਕਰਨ ਦੇ ਵਿੱਚ ਇਹ ਲੋਕਾਂ ਦੀ ਲਹਿਰ ਆ, ਅਤੇ ਲੋਕਾਂ ਨੂੰ ਅਪੀਲ ਆ ਵੀ ਸਾਰੇ ਬਦਲ ਕੇ ਹਿੱਸਾ ਲਓ, ਜਿੱਥੇ ਤੁਹਾਨੂੰ ਲੱਗਦਾ ਤੁਹਾਡੇ ਸਾਹਮਣੇ ਕੋਈ ਮਿਲਾਵਟੀ ਸਮਾਨ ਬੰਦਾ ਵੇਚ ਰਿਹਾ ਬਣਾ ਰਿਹਾ। ਬਹੁਤ ਪੁਰਾਣਾ ਚੱਲਦਾ ਜੀ, ਜਿੱਦਾਂ ਹੌਰਲਿਕਸ ਦਾ ਸੈਂਟਰ ਦਿੱਤੂ ਪਰਤੀ ਜੀ, ਜਦ ਅਸੀਂ ਦੁੱਧ ਪਾਉਂਦੇ ਹੁੰਦੇ ਤੇ ਜੀ, ਜਦ ਇਹ ਬੰਦਾ ਜੀ ਜੀਭ 'ਚੋਂ ਸੈਂਪਲ ਰੱਖ ਲਾਉਂਦਾ ਜੀ, ਸਾਡੀ ਉੱਥੇ ਕੋਈ ਸੁਣਵਾਈ ਨਹੀਂ ਹੁੰਦੀ ਸੀ, ਜਦ ਜੀ ਇਹ ਦੁੱਧ ਜੀਭ 'ਚੋਂ ਦੂਆ ਜਾਂਦਾ ਜੀ, ਸੈਂਪਲ ਆਪਣੇ ਘਰੋਂ ਲਹਿਦਾ ਭਰ ਕੇ ਲੈ ਕੇ ਆਉਂਦਾ ਹੁੰਦਾ ਜੀ, ਇਹ ਜੱਦੀ ਆ ਅਸੀਂ ਕਿੱਦਾਂ ਦੇ ਮਗਰ ਲੱਗੇ ਵਾ ਜੀ, ਰਾਤ ਵੀ ਸਾਡੇ 12 ਵਜੇ ਤੱਕ ਬੰਦੇ ਉਰੇ ਪਹਿਰਾ ਦਿੱਤਾ ਜੀ, ਤਾਂ ਇਹ ਕਿਤੇ ਜਾ ਕੇ ਫੜਿਆ ਗਿਆ ਜੀ ਇਹ ਬੰਦਾ। ਇਹਨੇ ਸਾਡੇ ਏਰੀਏ ਦੇ ਫਾਰਮਾਂ ਡੈਰੀ ਫਾਰਮ ਦਾ ਬਹੁਤ ਵੱਡਾ ਨੁਕਸਾਨ ਕੀਤਾ, ਛੋਟਾ ਫਾਰਮ ਹੈ ਵੱਡਾ ਜੀ, ਜੋ ਰੇਟ ਨਹੀਂ ਮਿਲਿਆ, 20-30 ਰੁਪਏ ਰੇਟ ਲੱਗ ਰਿਹਾ, 20 ਰੁਪਏ ਦੀ ਪਾਣੀ ਦੀ ਬੋਤਲ ਮਰੀ ਆ। ਇਹ ਅਸੀਂ ਕਾਂਤ ਸਿੰਘ ਪੰਨੂ ਦਾ ਅਤੇ ਸਿਹਤ ਵਿਭਾਗ ਦਾ ਨਾਲ ਪੁਲਿਸ ਅਫਸਰਾਂ ਦਾ ਬਹੁਤ ਧੰਨਵਾਦ ਕਰਦੇ, ਸਾਡੀ ਮਦਦ ਕਰੀ ਹੈ, ਨਾਲ ਮੀਡੀਆ ਦਾ ਨਾਲ ਧੰਨਵਾਦ ਆ ਜੀ, ਜਿਹਨੇ ਸਾਡੀ ਮਦਦ ਕੀਤੀ ਆ ਕੇ ਸਵੇਰ ਤੋਂ। ਇਹ ਹੌਰਲਿਕਸ ਨੂੰ ਸਪਲਾਈ ਹੋ ਰਿਹਾ ਜੀ, ਬਹੁਤ ਟਾਈਮ ਤੋਂ ਪੁਰਾਣਾ ਬੰਦਾ ਇਹ ਕੰਮ ਧੰਦਾ ਕਰ ਰਿਹਾ, ਅਸੀਂ ਡੈਰੀ ਫਾਰਮ ਵਾਲੇ ਬੜੇ ਤੰਗ ਕਰੇ ਹੋਏ ਹਾਂ, ਸਾਡਾ ਦੁੱਧ 20 ਰੁਪਏ ਕਿਲੋ ਰਹਿ ਗਿਆ, ਜੇ ਇਹ ਕੰਮ ਬੰਦ ਹੋਊਗਾ ਤਾਂ ਸਾਡਾ ਡੈਰੀ ਫਾਰਮ ਅਸੀਂ ਬਚਾਂਗੇ। ਪੇਮੈਂਟਾਂ ਵੀ ਸਹੀ, ਪੇਮੈਂਟਾਂ ਸਾਡੀਆਂ ਰੁਕੀਆਂ ਹੋਈਆਂ ਨੇ ਜੀ, ਅਸੀਂ ਵਧੀਆ ਦੁੱਧ ਤਿਆਰ ਕਰਦੇ, ਸਾਨੂੰ ਪੇਮੈਂਟ, ਇਹਨਾਂ ਨੂੰ ਪੇਮੈਂਟਾਂ ਮਿਲਦੀਆਂ ਨੇ। ਇਹ ਚੱਲ ਰਿਹਾ ਜੀ 10-12 ਸਾਲ ਤੋਂ ਕੰਮ ਕਰ ਰਿਹਾ, ਹੌਰਲਿਕਸ ਨੂੰ ਦੁੱਧ ਜਾ ਰਿਹਾ ਹੈ, ਰਿਫਾਇਨ ਵੀ ਵਿੱਚ ਵਰਤ ਰਹੇ ਨੇ, ਅਸੀਂ ਜੇ ਪਿਓਰ ਦੁੱਧ ਦਿੰਦੇ ਹਾਂ ਤਾਂ ਸਾਡੀ ਕੋਈ ਸੁਣਾਈ ਨਹੀਂ।